ਨਾ ਪੜ੍ਹਾਈ ਦੀ ਲੋੜ ਤੇ ਨਾ ਸਰਟੀਫਿਕੇਟ ਦੀ। ਤੁਸੀਂ ਵੀ ਕਮਾ ਸਕਦੇ ਹੋ ਲੱਖਾਂ ਰੁਪਏ। 50,000 ਰੁਪਏ ਮਹੀਨਾ ਬਣਦੀ ਹੈ ਤਨਖਾਹ। ਕੀ ਕਦੇ ਤੁਸੀਂ ਸੋਚਿਆ ਕਿ ਇੱਕ ਅਨਪੜ੍ਹ ਵਿਅਕਤੀ ਮਹੀਨੇ ਦਾ 50 ਤੋਂ 40,000 ਕਮਾ ਰਿਹਾ? ਜੀ ਹਾਂ, ਨਾ ਹੀ ਤਾਂ ਇੱਥੇ ਸਰਟੀਫਿਕੇਟ ਦੀ ਲੋੜ ਆ ਤੇ ਨਾ ਹੀ ਪੜ੍ਹਾਈ ਦੀ ਲੋੜ ਆ। ਜੇਕਰ ਤੁਸੀਂ ਵੀ ਚਾਹੁੰਦੇ ਹੋ 40 ਤੋਂ 50,000 ਕਮਾਉਣਾ ਤਾਂ ਤੁਹਾਨੂੰ ਇਸਦਾ ਤਰੀਕਾ ਦੱਸਾਂਗੇ, ਕਿਉਂਕਿ ਇੱਥੇ ਖੁਦ ਕੁਝ ਨੌਜਵਾਨਾਂ ਨੇ ਕਿਹਾ ਕਿ ਉਹ ਮਹੀਨੇ ਦਾ 40 ਤੋਂ 50,000 ਰੁਪਇਆ ਕਮਾ ਲੈਂਦੇ ਨੇ ਤੇ ਹਫ਼ਤੇ ਦਾ 10 ਤੋਂ 15,000-12,000। ਜੀ ਹਾਂ, ਤੁਸੀਂ ਇਹ ਵੀ ਸੋਚੋਗੇ ਕਿ ਅਜਿਹੀ ਕਿਹੜੀ ਚੀਜ਼ ਆ, ਅਜਿਹਾ ਕਿਹੜਾ ਕੰਮ ਆ ਜਿਸ ਦੇ ਵਿੱਚ ਇੰਨਾ ਪੈਸਾ ਕਮਾਇਆ ਜਾਂਦਾ ਹੈ। ਜੀ ਬਿਲਕੁਲ, ਆਓ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਕਿਵੇਂ ਤੁਸੀਂ ਹਫ਼ਤੇ ਦਾ 10,000 ਅਤੇ ਮਹੀਨੇ ਦਾ 40 ਤੋਂ 50,000 ਕਮਾ ਸਕਦੇ ਹੋ। ਹੁਣ ਤੁਸੀਂ ਕਹੋਗੇ ਕਿ ਅਜਿਹਾ ਕਿਹੜਾ ਕੰਮ ਆ ਜਿਸ ਦੇ ਵਿੱਚ 50,000 ਰੁਪਇਆ ਮਹੀਨਾ ਤਨਖਾਹ ਆ ਅਤੇ ਉਹ ਅਨਪੜ੍ਹ ਵੀ ਕਮਾ ਸਕਦਾ? ਜ਼ੋਮੈਟੋ ਐਂਡ ਸਵੀਗੀ ਡਿਲੀਵਰੀ ਬੁਆਏ ਸੈਲਰੀ ਉੱਤੇ ਕੰਮ ਕਰਦੇ ਨੇ ਜਾਂ ਫਿਰ ਨਹੀਂ, ਇਹ ਵੀ ਤੁਹਾਨੂੰ ਦੱਸਾਂਗੇ। ਜ਼ੋਮੈਟੋ ਸਵੀਗੀ ਵਰਗੀਆਂ ਬਹੁਤ ਸਾਰੀਆਂ ਫੂਡ ਡਿਲੀਵਰੀ ਐਪਸ ਲਗਭਗ ਮੋਬਾਈਲ ਫੋਨ ਦੇ ਵਿੱਚ ਦਿਖਾਈ ਦਿੰਦੀਆਂ ਨੇ। ਅਜਿਹਾ ਇਸ ਲਈ ਵੀ ਹੈ ਕਿਉਂਕਿ ਇਸ ਦੀ ਮਦਦ ਦੇ ਨਾਲ ਮਨਪਸੰਦ ਰੈਸਟੋਰੈਂਟ ਦਾ ਖਾਣਾ ਇੱਕ ਕਲਿੱਕ ਨਾਲ ਸਿੱਧਾ ਘਰ ਦੇ ਵਿੱਚ ਪਲੇਟ ਵਿੱਚ ਪਹੁੰਚਿਆ ਹੁੰਦਾ। ਹੁਣ ਇਸ ਪ੍ਰਕਿਰਿਆ ਨੂੰ ਪੂਰਾ ਕਰਨ ਦਾ ਸਭ ਤੋਂ ਵੱਡੀ ਭੂਮਿਕਾ ਡਿਲੀਵਰੀ ਬੁਆਏ ਨਿਭਾਉਂਦੇ ਨੇ, ਜੋ ਕਿ ਰੈਸਟੋਰੈਂਟ ਤੋਂ ਤੁਹਾਡੇ ਘਰ ਖਾਣਾ ਲੈ ਕੇ ਆਉਂਦੇ ਨੇ। ਵੱਡਾ ਸਵਾਲ ਤਾਂ ਇਹ ਹੈ ਕਿ ਡਿਲੀਵਰੀ ਬੁਆਏ ਕਿੰਨੀ ਕਮਾਈ ਕਰਦੇ ਨੇ ਜੋ ਸਾਰਾ ਦਿਨ ਸ਼ਹਿਰ ਦੇ ਵਿੱਚ ਘੁੰਮਦੇ ਰਹਿੰਦੇ ਨੇ। ਜੀ ਹਾਂ, ਕਿਉਂਕਿ ਜਿਹੜੀ ਬਾਈਕ ਆ ਉਹ ਹੁਣ ਪਾਣੀ 'ਤੇ ਤਾਂ ਨਹੀਂ ਚੱਲਦੀ। ਇੱਥੇ ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਇੱਕ ਨੌਜਵਾਨ ਸੀ ਜਿਸਨੇ ਕੰਮ ਕੀਤਾ ਹੋਇਆ ਡਿਲੀਵਰੀ ਦਾ। ਜੀ ਹਾਂ, ਉਹ ਡਿਲੀਵਰੀ ਬੁਆਏ ਦੇ ਨਾਲ ਗੱਲਬਾਤ ਹੋ ਰਹੀ ਆ ਕਿਸੇ ਨਿੱਜੀ ਚੈਨਲ ਦੇ ਉੱਤੇ। ਗੱਲਬਾਤ ਦੌਰਾਨ ਜਦੋਂ ਤਨਖਾਹ ਜਾਂ ਕਮਾਈ ਦਾ ਮੁੱਦਾ ਆਇਆ ਤਾਂ ਆਸ ਪਾਸ ਪੜ੍ਹੇ ਲਿਖੇ ਲੋਕ ਵੀ ਭੱਬਲ ਭੂਸੇ ਦੇ ਵਿੱਚ ਪੈ ਗਏ, ਉਹ ਵੀ ਚੱਕਰਾਂ ਦੇ ਵਿੱਚ ਪੈ ਗਏ ਅਤੇ ਸੋਚੀ ਪੈ ਗਏ। ਜਦੋਂ ਇਹ ਸਵਾਲ ਪੁੱਛਿਆ ਗਿਆ ਕਿ ਉਹ ਕਿੰਨੀ ਕਮਾਈ ਕਰਦੇ ਹਨ ਤਾਂ ਜਵਾਬ ਦੇ ਵਿੱਚ ਆਇਆ 1500-2000 ਇੱਕ ਦਿਨ 'ਚ ਆਸਾਨੀ ਦੇ ਨਾਲ ਕਮਾ ਲੈਣਗੇ। ਫਿਰ ਦੱਸਿਆ ਕਿ ਇੱਕ ਹਫ਼ਤੇ ਦੇ ਵਿੱਚ 10,000-12,000। ਇਸ ਤੋਂ ਬਾਅਦ ਡਿਲੀਵਰੀ ਬੁਆਏ ਨੇ ਦੱਸਿਆ ਕਿ 40 ਤੋਂ 50,000 ਰੁਪਏ ਪ੍ਰਤੀ ਮਹੀਨਾ ਪੱਕਾ ਆ ਜੇਕਰ ਮਨ ਲਾ ਕੇ ਕੰਮ ਕੀਤਾ ਜਾਵੇ ਅਤੇ ਪੂਰਾ ਹਫ਼ਤਾ ਕੰਮ ਕੀਤਾ ਜਾਵੇ ਅਤੇ ਹਫ਼ਤੇ ਦੇ ਵਿੱਚ ਇੱਕ ਛੁੱਟੀ ਮਾਰਨੀ ਉਹ ਵੀ ਆਪਦੀ ਇੱਛਾ ਹੁੰਦੀ ਆ। ਇੰਨਾ ਹੀ ਨਹੀਂ, ਉਸਨੇ ਫੋਨ 'ਤੇ ਕਮਾਈ ਦਾ ਸਬੂਤ ਵੀ ਦਿੱਤਾ। ਇੱਕ ਹੋਰ ਡਿਲੀਵਰੀ ਬੁਆਏ ਨੇ ਗੱਲਬਾਤ ਦੌਰਾਨ ਦੱਸਿਆ ਕਿ ਇਸ ਤੋਂ ਇਲਾਵਾ ਉਹ ਟਿਪਸ ਤੋਂ ਵੀ ਲਗਭਗ 5,000 ਰੁਪਏ ਕਮਾ ਲੈਂਦੇ ਨੇ ਅਤੇ ਜੇਕਰ ਉਹ ਬਰਸਾਤ ਦੇ ਮੌਸਮ ਦੇ ਵਿੱਚ ਡਿਲੀਵਰੀ ਕਰਦਾ ਤਾਂ ਉਸਨੂੰ ਜ਼ਿਆਦਾ ਬੋਨਸ ਮਿਲਦਾ। ਖਾਸ ਗੱਲ ਕੀ ਹੈ ਕਿ ਪਲੇਟਫਾਰਮਾਂ 'ਤੇ ਰਾਸ਼ੀ ਪਹਿਲਾਂ ਤੋਂ ਹੀ ਤੈਅ ਹੁੰਦੀ ਆ। ਹਾਲਾਂਕਿ ਜੇਕਰ ਡਿਲੀਵਰੀ ਲੰਬੀ ਦੂਰੀ 'ਤੇ ਹੁੰਦੀ ਹੈ ਤਾਂ ਪਲੇਟਫਾਰਮ 'ਤੇ ਫੀਸ ਵੀ ਵਧਾ ਦਿੱਤੀ ਜਾਂਦੀ ਆ। ਇੱਥੇ ਸਭ ਤੋਂ ਵੱਡੀ ਗੱਲ ਕੀ ਹੈ ਕਿ ਮਿਹਨਤ ਤਾਂ ਦੇਖੋ ਹਰ ਇੱਕ ਕੰਮ ਦੇ ਵਿੱਚ ਲੱਗਦੀ ਆ। ਸੋ ਜਿਹੜੇ ਡਿਲੀਵਰੀ ਬੁਆਏ ਨੇ ਉਹ ਵੀ ਮਿਹਨਤ ਕਰਦੇ ਨੇ, ਆਪਣੀ ਮਿਹਨਤ ਦੇ ਬਲਬੂਤੇ 'ਤੇ ਉਹ ਮਹੀਨੇ ਦਾ 40 ਤੋਂ 50,000 ਰੁਪਇਆ ਕਮਾਉਂਦੇ ਨੇ, ਜਿਸ ਦੇ ਲਈ ਤੁਹਾਨੂੰ ਪੜ੍ਹਨ ਲਿਖਣ ਦੀ ਜ਼ਰੂਰਤ ਨਹੀਂ ਹੈ, ਨਾ ਹੀ ਕਿਸੇ ਸਰਟੀਫਿਕੇਟ ਦੀ ਜ਼ਰੂਰਤ ਹੈ। ਬਾਕੀ ਤੁਹਾਨੂੰ ਫੋਨ ਚਲਾਉਣਾ ਆਉਣਾ ਚਾਹੀਦਾ ਅਤੇ ਤੁਹਾਨੂੰ ਲੋਕੇਸ਼ਨ ਕੱਢਣੀ ਆਉਣੀ ਚਾਹੀਦੀ ਹੈ ਅਤੇ ਲੋਕੇਸ਼ਨ ਭਰ ਕੇ ਉੱਥੇ ਪਹੁੰਚਣ ਦਾ ਤਰੀਕਾ ਪਤਾ ਹੋਣਾ ਚਾਹੀਦਾ। ਜੀ ਹਾਂ, ਇੱਥੇ ਡਿਲੀਵਰੀ ਬੁਆਏ ਇੱਕ ਹਫ਼ਤੇ ਦਾ 10-12,000 ਅਤੇ ਮਹੀਨੇ ਦਾ 40 ਤੋਂ 50,000। ਫਿਰ ਤੁਸੀਂ ਸਾਲ ਦਾ ਹਿਸਾਬ ਲਗਾ ਸਕਦੇ ਹੋ ਕਿ ਨੌਜਵਾਨ ਕਿੰਨੇ ਪੈਸੇ ਕਮਾ ਸਕਦੇ ਨੇ। ਬਾਕੀ ਉਹਨਾਂ ਦੀ ਮਿਹਨਤ ਆ, ਜੇਕਰ ਉਹ ਕਮਾ ਵੀ ਰਹੇ ਨੇ, ਉਹ ਮਿਹਨਤ ਵੀ ਕਰ ਰਹੇ ਨੇ, ਉਹ ਆਪਣੀ ਜੇ ਗੱਲ ਕਰੀਏ ਖੂਨ ਪਸੀਨੇ ਦੀ ਕਮਾਈ ਦੀ ਕੀਮਤ ਦੱਸ ਰਹੇ ਸੀ ਕਿ ਸਾਡੀ ਆਹ ਕੀਮਤ ਹੈ। ਵੀਰੋ ਰਿਪੋਰਟ, ਹਮਦਰਦ TV।